ਕਿਹੜੇ ਸ਼ਹਿਰ ਦੀਆ ਨਗ ਦੀ ਲਾਹੌਰ ਦੀਆ ਕੁੜੀ ਦਾ ਪਤਾ ਕਰੋ ਕਿਹੜੇ ਪਿੰਡ ਦੀਆ ਕਿਹੜੇ ਸ਼ਹਿਰ ਦੀਆਂ ਲੱਗਦਾ ਪੇਂਡੂ ਆ ਮੇਰੀ ਨਾ ਅੱਡੇ ਦੇ ਉੱਤੇ ਦੁਕਾਨ ਹੈ ਪੰਚਰ ਵਾਲੀ ਜਿਹਨੂੰ ਮਰਜ਼ੀ ਪੁੱਛ ਲਈ ਪਿੰਡ ਦੇ ਵਿੱਚ ਜੀਤ ਪੰਚਰ ਵਾਲਾ ਮੈਂ ਤਾਂ ਜਦੋਂ ਲਾਉਣਾ ਪੱਕਾ ਪੰਚਰ ਹੀ ਲਾਉਣਾ ਜੇ ਕੋਈ ਮੇਰੇ ਲਾਇਕ ਸੇਵਾ ਹੋਈ ਤਾਂ ਦੱਸਿਓ ਹਾਂ ਹਾਂ ਜ਼ਰੂਰ ਦੱਸੂਗੀ ਵੈਸੇ ਤੁਹਾਡਾ ਨਾਮ ਕੀ ਹੈ ਜੀਤ ਪੰਚਰ ਵਾਲਾ ਵੈਸੇ ਸਾਰੇ ਕਹਿੰਦੇ ਨੇ ਵੀ ਇਹ ਜਦੋਂ ਲਾਉਂਦਾ ਪੱਕਾ ਪੰਚਰ ਲਾਉਂਦਾ ਚੈਨ 'ਚ ਹੱਥ ਆ ਗਿਆ ਸੀਗਾ ਚੱਲ ਕੋਈ ਨਹੀਂ ਨਾਮ ਤਾਂ ਤੁਹਾਡਾ ਬਹੁਤ ਵਧੀਆ ਜੀਤ ਜੀ ਚਲੋ ਠੀਕ ਹੈ ਫਿਰ ਟਾਟਾ ਬਾਏ ਬਾਏ ਫਿਰ ਮਿਲਦੇ ਆਪਾਂ ਹੈ ਨਾ ਠੀਕ ਹੈ ਜੀ ਟਾਟਾ ਵੈਸੇ ਜੇ ਕਹੋ ਛੱਡਿਆ ਨਾ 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 ਬਸ ਮੈਂ ਓਕੇ ਠੀਕ ਹੈ ਲੱਗਦਾ ਜੀਤ ਜਿਹਾ ਕੱਲ ਬਣੂਗੀ ਚਲੋ ਕੋਈ ਗੱਲ ਨੀ ਮਿੱਠਾ ਬੜਾ ਘੱਟ ਆ ਚਾਹ ਆਹ ਸ਼ੂਗਰ ਵੀ ਹੋ ਜਾਂਦਾ ਨਾਲੇ ਗੱਲ ਸੁਣੋ ਆਂਟੀ ਜੀ ਤੁਹਾਡਾ ਮੁੰਡਾ ਤਾਂ ਸਵੇਰੇ ਹੀ ਪੁਲਿਸ ਚ ਭਰਤੀ ਹੋਇਆ ਲਓ ਆਪਣੀ ਪਹੁੰਚ ਦੂਰ ਦੂਰ ਤੱਕ ਹੈ 25,000 ਤਾਂ ਤੂੰ ਲੈ ਚੱਲਿਆ ਕਿਤੇ ਤੂੰ ਖਦੜੀ ਨਾ ਸਾਡੇ ਨਾਲ ਕਰਨੀ ਨਾ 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 ਜੀ ਧੋਖੇ ਸ਼ਬਦ ਬਾਰੇ ਤਾਂ ਮੈਂ ਸੁਣਿਆ ਹੀ ਅੱਜ ਮੈਂ ਤਾਂ ਘੱਟੋ ਘੱਟ 6 ਬੰਦਾ ਹੋਮ ਗਾਰਡ 'ਚ ਭਰਤੀ ਕਰਾਤਾ ਹੂੰ ਹੋਰ ਹੁਣ ਮੈਂ ਪੁਲਿਸ 'ਚ ਭਰਤੀ ਕਰਾਉਣਾ ਮੈਂ 1 ਨੰਬਰ ਦਾ ਕੰਮ ਕਰਦਾ ਤੁਹਾਡੇ ਤਾਂ ਚੜ੍ਹੇ ਮਹੀਨੇ 40,000 ਰੁਪਇਆ ਡਿੱਗ ਪਿਆ ਕਰਨਾ ਤੁਸੀਂ ਗੇਟ ਖੋਲ੍ਹਣਾ ਵਿਹੜੇ 'ਚ ਜਾ ਕੇ ਇਹ ਆਏ ਜੇ ਹੱਥ ਕਰਿਆ ਕਰਨਾ ਉੱਤੋਂ ਸਰਕਾਰ ਨੇ 40,000 ਰੁਪਇਆ ਛੱਡਣਾ ਤੁਸੀਂ ਥੱਲਿਓ ਪੜੁੱਕ ਦੇ ਕੇ ਬੁੱਝ ਲਿਆ ਕਰਨਾ ਧੋਖਾ ਨਹੀਂ ਕਰਦਿਆ ਮੈਂ 25,000 ਨੋਟ ਵੀ 6ਵੀਂ ਇਹ ਜਿਹੇ 2-2 ਰੁਪਈਆਂ 'ਚ 500 ਵਾਲੇ ਮਿਲੀ ਜਾਂਦੇ ਆ ਤੁਹਾਡੇ ਤੇ ਯਕੀਨ ਆ ਕੋਈ ਗੱਲ ਨੀ ਬੇਫਿਕਰ ਹੋ ਜਾਓ ਚੱਲ ਕੋਈ ਨੀ ਹੈਲੋ ਆਂਟੀ ਜੀ ਆਂਟੀ ਜੀ ਮੈਂ ਨਾ ਪਿੰਡ ਘੁੰਮ ਕੇ ਆਉਣੀ ਆ ਐਕਚੁਅਲੀ ਨਾ ਮੈਨੂੰ ਤੁਹਾਡਾ ਪਿੰਡ ਬਹੁਤ ਹੀ ਵਧੀਆ ਲੱਗਿਆ ਹਾਂਜੀ ਠੀਕ ਹੈ ਮੈਂ ਚੱਲਦੀ ਆ ਹਾਂਜੀ ਠੀਕ ਹੈ ਕੌਣ ਹੈ ਜੀ ਇਹ ਅਗਰ ਮੁਝਕੋ ਨਾ ਮਿਲੀ ਤੋ ਮੈਂ ਕਰ ਦੂੰਗਾ ਪੈਂਚਰ ਬੱਲੇ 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 ਬਈ ਜਿੱਥੇ ਜਿੱਥੇ ਪੈਰ ਧਰਦੇ ਹੋ ਨਾ ਮਿੱਟੀ ਸੋਨਾ ਹੀ ਬਣਾਉਂਦੇ ਆਉਂਦੇ ਹੋ ਹਾਂਜੀ ਸਾਡੀ ਪੰਚਰ ਵਾਲੀ ਦੁਕਾਨ ਤੇ ਵੀ ਮਾਰ ਜਾਓ ਗੇੜਾ ਕਰਦੇ ਦੁਕਾਨ ਨੂੰ ਵੀ ਹਰਿਆ ਭਰਿਆ ਤੇਰੀ ਦੁਕਾਨ ਨੂੰ ਹਰਿਆ ਭਰਿਆ ਕਰੇ ਨਾ ਮੇਰੀ ਜੁੱਤੀ ਲਾਵਾਂ ਜੁੱਤੀ ਓਹੋ ਉਹ ਜੁੱਤੀ ਲਾਉਣ ਦੀ ਕੀ ਲੋੜ ਆ ਮੈਂ ਕਿਹੜਾ ਅੰਦਰ ਗਲੀਚਾ ਵਿਛਾਇਆ ਹੋਇਆ ਤੁਸੀਂ ਜੁੱਤੀ ਸਣੇ ਹੀ ਆ ਜਾਓ ਜੀ ਪੁੰਨ ਦਾ ਹੀ ਕੰਮ ਆ ਜੀ ਪੁੰਨ ਲੱਗੂਗਾ ਆ ਜਾਓ ਅੰਦਰ ਓ ਸੱਚ ਜੀਤ ਮੈਨੂੰ ਤੇਰੀ ਨਾ ਪੁੰਨ ਵਾਲੀ ਗੱਲ ਤੋਂ ਨਾ ਇੱਕ ਗੱਲ ਯਾਦ ਆਈ ਵੈਸੇ ਨਾ ਮੇਰੇ ਮਾਮੇ ਦੀ ਕੁੜੀ ਹੈਗੀ ਆ ਪਰ ਕੀ ਗਈ ਹੋਈ ਹੋਣੀ ਕਿਤੇ ਪਹਿਲਾਂ ਉਹ ਕੋਈ ਚੱਕਰ ਹੀ ਨਹੀਂ ਚੱਲੂ ਕਿਸੇ ਨਾਲ ਭੱਜ ਭੁੱਜ ਗਈ ਸੀਗੀ ਉਹ ਤਾਂ ਵੀ ਚੱਲ ਜੂਗੀ ਜੇ ਕੋਈ ਬਾਲ ਬੱਚਾ ਹੈਗਾ ਤਾਂ ਵੀ ਚੱਲ ਜੂਗੀ ਮੇਰੇ ਤਾਂ ਰੋਟੀ ਟੁੱਕ ਦਾ ਖਾਇਆ ਰੋਟੀ ਟੁੱਕ ਬਣਾ ਦਿਆ ਕਰੇ ਬਸ ਉਹਦਾ ਨਾ ਤਲਾਕ ਹੋਇਆ ਹੋਇਆ ਗਾ ਤੇ ਵਿਚਾਰੀ ਨੂੰ ਨਾ 1,00,000 ਰੁਪਇਆ ਚਾਹੀਦਾ ਹੈਗਾ ਤੇਰੇ ਕੋਲ 1,00,000 ਰੁਪਇਆ ਹਾਂ ਕੋਈ ਚੱਕਰ ਹੀ ਨਹੀਂ ਹੈਗਾ 1,00,000 ਰੁਪਇਆ ਮੈਂ ਕਰ ਦੂੰਗਾ ਇੰਤਜ਼ਾਮ ਤੂੰ ਚੱਲ ਕਰੇ ਮੈਂ 1,00,000 ਰੁਪਇਆ ਲੈ ਕੇ ਆਉਣਾ ਫਿਰ ਸ਼ਾਮ ਨੂੰ ਹੈ ਹਾਂ ਤੇ ਠੀਕ ਹੈ ਤੇ ਮੈਂ ਹੁਣ ਚੱਲਦੀ ਆ ਤੇ ਸ਼ਾਮ ਨੂੰ ਆ ਜੀ ਪੱਕਾ ਉਹ ਪੱਕਾ ਮਗਾ ਤੇਰੇ ਮਾਮੇ ਦੀ ਕੁੜੀ ਦੀ ਫੋਟੋ ਵੀ ਭੇਜਦੀ ਮੈਨੂੰ ਹਾਂ ਭੇਜ ਦੂੰਗੀ ਆ ਫੋਟੋ ਰੱਖਿਓ ਜੀ ਲਿਆ ਕੇ ਠੀਕ ਹੈ ਜੀ ਲੈ ਬਈ ਜੀਤ ਜੀ ਤੇਰਾ ਤਾਂ ਲੱਗ ਗਿਆ ਪੱਕਾ ਪੰਚਰ ਪਰ 1,00,000 ਰੁਪਇਆ ਮੈਨੂੰ ਦਊ ਕੌਣ ਮੈਨੂੰ ਕੌਣ ਦਊਗਾ ਧਾਰ ਲੋਨ ਮੈਨੇਜਰ ਸਾਹਿਬ ਲੈ ਵੀ ਜੀਤ ਸਿਆ ਲੋਨ ਤਾਂ ਤੇਰਾ ਹੋ ਗਿਆ ਪਾਸ ਪਰ ਇੱਕ ਗੱਲ ਦਾ ਧਿਆਨ ਰੱਖੀ
ਇਹ ਲੋਨ ਆ, ਲੂਣ ਨਹੀਂ, ਜਿਹੜਾ ਸੌਖਾ ਹੀ ਮਿਲ ਜੂ। ਉਹ ਮੈਨੇਜਰ ਸਾਹਿਬ ਤੁਸੀਂ ਟੈਨਸ਼ਨ ਨਾ ਲਓ ਜੀ, ਲੂਣ ਬਿਨਾਂ ਤਾਂ ਸਰ ਜੂਗਾ ਮੇਰਾ, ਹੁਣ ਲੋਨ ਬਿਨਾਂ ਨਹੀਂ ਸਰਨਾ। ਮੈਂ ਅਸਲ 'ਚ ਨਾ ਜੀ ਵਿਆਹ ਕਰਾਉਣ ਲੱਗਿਆ। ਕੀ ਗੱਲ, ਮੁੱਲ ਦੀ ਤੀਵੀਂ ਲਿਆਉਣ ਲੱਗਿਆ? ਉਹ ਮੈਂ ਤਾਂ ਇਹੋ ਜਿਹੇ ਕੰਮ ਦੀ ਧਾਰ ਨਹੀਂ ਮਾਰਦਾ, ਮੈਨੇਜਰ ਜੋ ਵੀ ਮੇਰੇ ਤੇ ਦੂਸਰ ਲਾਈ ਜਾਂਦਾ। ਚੱਲ ਬੈਠਾ ਰਹਿ। ਜੀ ਸਿਓ, ਜੇ ਲੋਨ ਨਾ ਨਾ ਦਿੱਤਾ ਵਾਪਸ ਤਾਂ ਇਹਨਾਂ ਨੇ ਦੁਕਾਨ ਤੇ ਕਬਜ਼ਾ ਕਰ ਲੈਣਾ। ਉਹ ਇਸ ਗੱਲ ਦੀ ਤਾਂ ਨੌਬਤ ਨਹੀਂ ਆਉਣੀ ਜੀ, ਮੈਂ ਤਾਂ ਵਿਆਹ ਤੋਂ ਬਾਅਦ ਦੁੱਗਣੀ ਕਮਾਈ ਕਰੂੰਗਾ। ਠੀਕ ਹੈ।